لگ گئے۔ اج کوئی کاری قرآن پڑھے نا تو بغیر آکھن تو لوگ زبان لگ گئے، جدو خود حضور پڑھتے ہو سبحان اللہ یقین جانو جدو حرم پا کے جا کے نماز پڑھی ہے نا، جڑا کدی بھی نہیں رویا وہی اکھیاں بارش طرح برسن لگ، جدو آواز ہوتی نا تبھی کرے چن کرے الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين۔ ایک دل کرتا ہے پڑھی جائے، بس کریے دو چار کرم کر رہے ہیں بس کر، وہ یار طبیعت میری خراب ہے تھوڑی تو ٹھیک ہے نا، پر قرآن کی برکت نال میں کافی ٹھیک ہو رہے ہوں۔ سوچو بھائی یاسر صاحب نے انہوں نے آفس سے گئے ہیں میں کہ سر میرا پھٹ رہا ہے طبیعت بڑی خراب ہے، انہوں نے ماشاء اللہ چاہ پلائیے چاہ سی وہ چاہ سی اللہ انہوں سلامت رکھے، لیکن صرف چاہ نہیں ہوتی چاہ وہ ہوتی ہے جہد وچ جس چاہ میں چاہ نہیں اس چاہ کو چاہ میں ڈال، کیا کمال تھی یہ دین کی برکت نال کر رہے ہیں گلن کر رہے، پھر اپنے اپنے کونے تے جا کے کھڑے ہو گئے قرآن سن رہے، حضور نے قرآن پڑھنا بند کیا تو چوک پھر کٹھے ہو گئے، اب کچے نکلے ہو نہ کب مشرق ہو ہندے ہی کچے واحد پکے ہوں گے۔ ان الذين قالوا ربنا الله ثم استقاموا تتنزل عليهم الملائكة ألا تخافوا ولا تحزنوا وأبشروا بالجنة اخنس بن شریک نے ڈنڈا چکیا سیدھا ابو جہل دے دروازے، دروازہ کھٹکایا ابو جہل باہر نکلیا، ابو جہل نے کڑی فجر پڑھنی سی ابو جہل نے نماز نہیں پڑھ دے پریشان ہو گئے اوے ابو جہل نہیں پڑھ دے میں نہیں ابو جہل تاجد گزار سے چپ کر گئے ابو جہل نماز نہیں پڑھ دے نماز مسلمان پہ فرض ہے نا، ابو جہل پہ تو نہیں نا، ابو جہل فجر نہیں پڑھتا پڑھتا سی فجر میرے ابو جہل فجر نہیں سی پڑھتا باہر نکلیا اپنا اس نے ڈنڈا پڑے گا کہنے لگا ابو جہل کدی بندے کے پتلا نے سچی گل نہیں کر لیا کر اس کا پوچھ انہیں کہا سچی نے کی تھی تو ڈنڈا مارا گا اسے دے ہوں پوچھ کی ہے تو جو اے جی داسی راتی قرآن سنن کیسا اس محمد کے بارے کی خیال ہے جڑا پوچھ رہے ہے وہ بھی کافر ہے جنہوں پوچھ رہے ہے وہ بھی دونوں کافر کافر نے دونوں ہی کافر کافر نے یا اللہ ابو جہل نے کہا سد پوچھے ہوں نبی نشان سد پوچھے
آسمان دے تھلے محمد تو وڈا سچا کوئی نہیں. صلی اللہ دن نہ مہینے تے. سبحان اللہ. لو جی علماء انصاف کریں گے بھائی جڑا بندہ نعت بھی پڑھے قرآن بھی سونا پڑھ لے بیان بھی چنگا کر لے تو پھر وہ ہوں گے تو نعت خان سدو اپنا وطن بچاؤ میرا بھی بچاؤ لفافہ پارا کرو. دن نہ مہینے جنت پکی ہو گئی. سبحان اللہ. سبحان اللہ. اے جڑے بیٹھے ہوندے نے دفتراں دے اندر تے ڈیریاں دے تے سکٹا دے کش لا کے تے لب تے لترا کے کڑی آئے تھے مولوی پتے گیا نا سچ کیو تیرے بابا کھاسی کا اے مولوی بخشے گئے نا پر اسی تے سیتا فران تے جاننا وچ مولویاں نے جنت نے جانا تیرے پیو دی تیرا جڑا نکاح پڑھائے وہ جانی سکے بھائی جی کن جزان پڑھی جا رہی انہیں جنت جانا جا پڑھ رہا انہیں دوزخ جانا جا نکاح پڑھایا جا رہا انہیں جنت جانا جا پڑھایا جا رہا پڑھانا والا جنتی ہے جا پڑھیا جا رہا جنتی ہے چار تقریر نماز جنازہ اگے جنتی پہ ہے پڑھانا والا دوزخ ہے. کیا ماشاء اللہ کیا محفوظات نے فجر کی نماز نہیں دن کرے کرو دو رکعت کے بعد فرض وقت کے بعد فجر پیچھے دو ذخیرے وہ شریف مولوی جلدی ہوں گا تو بار او پتر دھیان نال فتوا لا اسی امام نے جدھر جائیں گے ہم ادھر جاؤ گے تم. ایسی گڈی آئی تک انہیں کوئی نہیں پڑی کہ جدھر انجن پشاور جا رہے ہو ادھر ڈبے کراچی یہ امام انجن ہے تو نمازی ڈبے نے جدھر گیا انجن لیکن ہم تو جنت جائیں گے ساڈا کی کام ہے دوزخ نال کا ہاں جائیں گے جنت ان شاء اللہ وہ جائیں گے یار بے شک ہم جنت جائیں گے ہمیں اللہ کی رحمت میں امید ہے کہ ہم جنت جائیں گے. جڑے سب جنت نہیں جان دیتے وہ لال اور کیلا پڑا جنہیں پلا سکتا تھی اسمبلی تو روک سکتے ہو مولوی نو جنت نہیں روک سکتے کیونکہ اتنے داندلی چلتی ہے جنت کے داندلی نہیں چلنی
ਸਾਰੇ ਹਲਕਿਆਂ ਦੇ ਪਰੇਸ਼ਾਨ ਹੁੰਦੇ ਹੋ, ਅਸੀਂ ਠੱਪਾ ਇੱਧਰ ਲਾਇਆ ਸੀ ਸੰਦੂਕ ਦੀ ਉਹ ਭਰੀ ਹੋਈ ਹੋ ਕੇ ਤਾਂ ਪਹਿਲਾਂ ਹੀ ਭਰੀ ਹੋਈ ਉਹਦੇ ਤੇ ਲਿਖ ਦਿੰਦੇ ਹਾ ਸਾ ਮੈਨੂੰ ਫਜ਼ਲ ਰੱਬੀ ਜੋ ਆਇਆ ਜਾ ਉਧਰ ਵੀ ਇਨਸ਼ਾਅੱਲਾ ਕੁਰਾਨ ਵਾਲੇ ਇੱਜ਼ਤ ਵਾਲੇ ਕੁਰਾਨ ਵਾਲੇ ਸ਼ਾਨ ਵਾਲੇ ਕੁਰਾਨ ਵਾਲੇ ਬੁਲੰਦੀ ਵਾਲੇ ਕੁਰਾਨ ਵਾਲੇ ਮਕਾਮ ਵਾਲੇ ਕੁਰਾਨ ਵਾਲੇ ਸਦਾਕਤ ਵਾਲੇ ਕੁਰਾਨ ਵਾਲੇ ਅਦਾਲਤ ਵਾਲੇ ਕੁਰਾਨ ਵਾਲੇ ਸਖਾਵਤ ਵਾਲੇ ਕੁਰਾਨ ਵਾਲੇ ਸਜਾਤ ਵਾਲੇ ਕੁਰਾਨ ਵਾਲੇ ਦਿਆਨਤ ਵਾਲੇ ਕੁਰਾਨ ਵਾਲੇ ਅਮਾਨਤ ਵਾਲੇ ਕੁਰਾਨ ਵਾਲੇ ਹਯਾ ਵਾਲੇ ਕੁਰਾਨ ਵਾਲੇ ਵਫਾ ਵਾਲੇ ਕੁਰਾਨ ਵਾਲੇ ਖੁਦਾ ਵਾਲੇ ਕੁਰਾਨ ਵਾਲੇ ਮੁਸਤਫਾ ਵਾਲੇ ਰੱਬ ਨੇ ਦੋਜ਼ਖ ਦੇਣੀ ਹੋਗੀ ਤੇ ਕੁਰਾਨ ਨਾ ਦਿੰਦਾ ਤੂੰ ਪੁਲੀਸ ਜਗ੍ਹਾ ਤੇ ਕੁਰਾਨ ਨਹੀਂ ਰੱਖਦਾ ਤੇ ਰੱਬ ਨੇ ਪੁਲੀਸ ਸੀਮਿਤ ਰੱਖਿਆ ਕਹਿਣ ਲੱਗਾ ਇਸ ਜ਼ਮੀਨ ਦੇ ਉੱਤੇ ਆਸਮਾਨ ਦੇ ਥੱਲੇ ਮੁਹੰਮਦ ਤੋਂ ਬੜਾ ਸੱਚਾ ਕੋਈ ਨਹੀਂ ਨਾਲ ਅਖਲਸ ਨੇ ਦੂਸਰਾ ਸਵਾਲ ਕੀਤਾ ਉਹਨੇ ਕਿਹਾ ਜੇ ਉਹ ਸੱਚਾ ਸੀ ਚੱਲ ਮੰਨ ਲਈ ਅਬਜਾਲ ਨੇ ਠੰਡਾ ਹੋਕਾ ਭਰਿਆ ਤੇ ਕਹਿਣ ਲੱਗਾ ਕੀ ਕਰੀਏ ਗੱਲ ਤੇ ਤੇਰੀ ਠੀਕ ਹੈ ਗੱਲ ਤੇਰੀ ਸੁੱਟਣ ਵਾਲੀ ਨਹੀਂ ਗੱਲ ਤੇਰੀ ਸੁੱਟਣ ਵਾਲੀ ਨਹੀਂ ਉਹ ਅਖਨਸ ਨੇ ਆਖਿਆ ਜੀ ਮੇਰੀ ਗੱਲ ਸੁੱਟਣ ਵਾਲੀ ਨਹੀਂ ਫਿਰ ਤੈਨੂੰ ਦੋ ਸੁੱਟਣ ਵਾਲੀਆਂ ਨੇ ਚੱਲ ਜਾ ਕੇ ਮੰਨ ਲਈ ਹਜ਼ੂਰ ਨੂੰ ਉਹਨੇ ਕਿਹਾ ਜੇ ਅਸੀਂ ਮੰਨ ਲਿਆ ਨਾ ਫਿਰ ਸਰਦਾਰੀ ਨਹੀਂ ਰਹਿਣੀ ਫਿਰ ਸਾਨੂੰ ਨੌਕਰੀ ਕਰਨੀ ਪੈਣੀ ਫਰਮਾਇਆ ਹੋਇਆ ਕੋਈ ਜਲ ਦਾ ਕੋਈ ਜਲ ਰਹੋ ਜਿਹਨੂੰ ਤੂੰ ਸਰਦਾਰੀ ਸਮਝਣੇ ਇਹ ਸਾਰੀ ਖੁਆਰੀ ਏ ਅਸਲ ਸਰਦਾਰੀ ਤੇ ਮੁਹੰਮਦ ਦੀ ਤਾਬੇਦਾਰੀ ਬਿਲਾਲ ਕੋ ਕੌਣ ਜਾਣਦਾ ਥਾ ਹਜ਼ੂਰ ਕੇ ਦਾਮਨ ਸੇ ਲਗਾ ਤੋ ਬੈਤੁੱਲਾ ਕੀ ਛੱਤ ਕੇ ਉੱਪਰ ਖੜਾ ਤੇ ਬਿਲਾਲ ਕਹਿੰਦਾ ਨਾਮ ਨਾ ਬਿਲਕੁਲ ਨਾ ਨਾਮ ਸੇਰੀ ਨਾ ਪਾ ਸਰਦਾਰੀ ਮੇਰੇ ਇਹ ਹੁਣ ਅਸੀਂ ਕਿਸੇ ਨੂੰ ਕਹਿ ਦੇਣਾ ਚੋਰੀ ਸਾਹਿਬ ਮਲਿਕ ਸਾਹਿਬ ਰਾਣਾ ਸਾਹਿਬ ਖਾਨ ਸਾਹਿਬ
ਆਪਣੇ ਪੁੱਤਰ ਨੂੰ ਮੌਲਵੀ ਬਣਾ। ਪਤਾ ਕੀ ਕਹਿੰਦਾ, ਭਾਜੀ ਸੱਚੇ ਤੁਸੀਂ ਵੀ ਹੋ ਅਤੇ ਝੂਠੇ ਅਸੀਂ ਵੀ, ਜੇ ਮੌਲਵੀ ਬਣ ਗਿਆ ਤੇ ਖਾਊਗਾ ਕਿੱਥੋਂ, ਇਹ ਖਾਊਗਾ ਕਿੱਥੋਂ। ਅੱਛਾ ਸਮਝ ਨਹੀਂ ਆਉਂਦੀ ਇਹਨਾਂ ਨੂੰ ਵੀ, ਪਹਿਲੇ ਕਹਿੰਦੇ ਜੇ ਮੌਲਵੀ ਬਣ ਗਿਆ ਤੇ ਖਾਂ ਸਿੱਖ ਖਾਏਗਾ, ਜਦੋਂ ਮੌਲਵੀ ਬਣ ਜਾਂਦਾ ਫਿਰ ਓਏ ਬੜਾ ਖਾਂਦੇ ਨੇ। ਇਹ ਕੋਈ ਐਸੀ ਗੱਲ ਨਹੀਂ ਜਿਹੜਾ ਤੁਹਾਨੂੰ ਪਤਾ ਕੋਈ ਕੋਈ ਤੋਪਾ ਤੋਪਾ ਮੌਲਵੀ ਕੋਈ ਖਾਂਦੇ ਨੀ, ਪੁੱਤਰ ਕਿੰਨੂੰ ਖਾ ਲੈਂਦਾ। ਅਗਲੇ ਦਿਨ ਮੇਰੇ ਕੋਲ ਇੱਕ ਬੰਦਾ ਸਵਾਲ ਕਰਨ ਆ ਰਿਹਾ, ਕਰੋ ਸਮਾਨੀ ਸਾਹਿਬ ਇਹ ਤੁਸੀਂ ਬਿਆਨ ਕਰਦੇ ਹੋ ਕਿ ਸੁਲੇਮਾਨ ਅਲੈਹਿ ਸਲਾਤੁ ਵਸਲਾਮ ਦੀ ਮਹਿਫਲ ਵਿੱਚ ਬੰਦਾ ਬੈਠਾ ਸੀ, ਉਹਦੇ ਕੋਲ ਕਿਤਾਬ ਦਾ ਇਲਮ ਸੀ, ਉਹਨੇ ਪਲਬ ਜਪਣ ਵਿੱਚ ਮਲਕਾ ਬਿਲਕੀਸ ਦਾ ਤਖ਼ਤ ਮੰਗਵਾ ਲਿਆ ਸੀ, ਉਹ ਤੁਹਾਡੇ ਕੋਲ ਕੁਰਾਨ ਦਾ ਇਲਮ ਹੈ, ਤੁਹਾਡੇ ਕੋਲ ਕੋਈ ਕਰਾਮਤ ਹੀ ਕਦੇ ਨਹੀਂ ਵੇਖੀ। ਮੈਂ ਕਿਹਾ ਅਸੀਂ ਹਰ ਰੋਜ਼ ਨਹੀਂ ਲਈ ਉਹ ਕਿਹੜੀ, ਮੈਂ ਕਿਹਾ ਉਹਨੇ ਤਖ਼ਤ ਮੰਗਵਾਇਆ ਸੀ ਨਾ, ਅਸੀਂ ਉਹਨਾਂ ਕੋਲੋਂ ਬੱਕਰੇ ਮੰਗਵਾਈ ਦੇ ਨੇ ਜਿਹੜੇ ਕੋਈ ਪੱਖੀ ਨਹੀਂ ਦਿੰਦੇ। ਬੱਕਰਾ ਵੀ ਸਦਕੇ ਦਾ ਤੇ ਚੜ ਕੇ ਵੀ ਗੱਡੀ ਤੇ ਆਉਂਦਾ, ਮੌਲਵੀ ਦਾ ਬੱਕਰਾ ਗੱਡੀ ਸੜੋ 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 ਪਰਾਡੂ ਤੇ ਬੱਕਰਾ ਆ ਰਿਹਾ ਮੌਲਵੀ। ਉਸਤਾਦ ਜੀ ਇਹ ਸਦਕੇ ਦਾ ਬੱਕਰਾ ਲਿਆਇਆ, ਅੱਛਾ ਮੌਲਵੀ ਉਸਤਾਦ ਵਾਲਾ ਵੀ ਉਸਤਾਦ ਰਾ ਲੈ, ਕੋਈ ਇਹ ਨਹੀਂ ਕਹਿੰਦੇ ਵੀ ਯਾਰ ਮੈਂ ਖੈਰ ਮੈਂ ਆ ਕੇ ਤੇਰੇ ਕੋਲ ਲੈਣਾ ਰਸੀਦ ਤੈਨੂੰ ਦੇਣਾ ਤੇ ਬੰਨ ਦੇਣਾ। ਉਸਤਾਦ ਕਹਿੰਦਾ ਉੱਥੇ ਆਪਣੀ ਜਗ੍ਹਾ ਤੇ ਬੈਠੇ ਆ, ਉਧਰ ਬੰਦੋ ਇਧਰ ਸੇ ਰਸੀਦ ਲੈ ਜਾ। ਯਾਨੀ ਉੱਠ ਕੇ ਹੱਥ ਵੀ ਨਹੀਂ ਸੁਲਾਇਆ। ਔਰ ਮੈਂ ਕਸਮ ਦੇਣਾ ਮੈਨੂੰ ਨਹੀਂ ਪਤਾ ਅੱਜ ਜਾਂ ਕੱਲ ਜਾਂ ਪਰਸੋਂ ਬੱਕਰੇ ਦੇ ਗੋਸ਼ਤ ਦਾ ਰੇਟ ਕੀ ਹੈ, ਖਾਂਦੇ ਅਸੀਂ ਰੋਜ਼ ਆ, ਮੇਰਾ ਦਿਮਾਗ ਖਰਾਬ ਹੈ, ਮੈਂ ਜਾ ਕੇ ਦੁਕਾਨ ਤੋਂ ਰੇਟ ਪੁੱਛਾਂ। ਅੱਲਾਹ ਖਵਾਈ ਜਾਂਦਾ ਹੈ ਤੇ ਮੌਲਵੀ, ਹਾਲਾਂਕਿ ਮੇਰੇ ਮਹਿਕਮੇ ਦੀ ਤਨਖਾਹ ਸਭ ਤੋਂ ਕਮ ਹੈ, ਮੌਲਵੀ ਦੀ ਤਨਖਾਹ ਸਭ ਤੋਂ ਘੱਟ ਹੈ, ਗਿਣਤੀ ਸਭ ਤੋਂ ਵੱਡੀ ਹੈ। ਉਸ ਦੇ ਬਾਵਜੂਦ ਵੀ ਚੰਗੇ ਭਲੇ ਖਾਂਦੇ ਪੀਂਦੇ ਬੰਦੇ ਮੈਨੂੰ ਪੁੱਛਦੇ ਨੇ ਉਸਮਾਨੀ ਸਾਹਿਬ ਕੜੀ ਕਿੱਥੋਂ ਲਈ, ਚੰਗੇ ਭਲੇ ਯਕੀਨ ਜਾਣ ਇਹ ਕੜੀ ਕਿੱਥੋਂ ਲਈ, ਆਹ ਬੜਾ ਕੋਟ ਮਾਰਿਆ ਬੈਕ ਮਾਰਿਆ ਨੀ, ਇਹ ਵਿਚਾਰਾ ਸਾੜ ਪੱਕਦੇ ਨੇ ਜੀ, ਵਿਚਾਰਾ ਮੌਲਵੀ ਕਾਰ ਤੇ ਚੜ ਕੇ ਜਾ ਰਹੇ ਹੋਵੇ ਨਾ ਤੇ ਡੇਰਿਆਂ ਤੇ ਬੈਠ ਕੇ ਨਾ ਰਹੇ ਕਿਤੇ ਘੋੜੀਆਂ ਮਾਰ ਦੇਣ, ਇਹ ਮੂੰਹ ਵੀ ਗੱਡੀਆਂ ਦੇ ਚੜਨ ਵਾਲੇ ਸਨ। ਜੋ ਮਰਜ਼ੀ ਕਰ ਲਓ, ਮੈਂ ਕਸਮ ਖਾ ਕੇ ਕਹਿ ਸਕਦਾ ਸਾਰੀ ਦੁਨੀਆ 10 ਲੱਖ ਰੁਪਈਆ ਦੀ ਕਿਲੋ ਚੀਨੀ ਕਰ ਦੇਵੇ, ਅਸੀਂ ਹਲਵਾ ਮੁਫ਼ਤ ਖਾਣੇ ਖਾਣੇ ਖਾਣੇ। ਕਿਉਂ ਹੰਸਰੇ ਕਰੀਏ ਮਾਪ ਨਹੀਂ ਕੀ ਸਮਝਾਣੇ ਕਰੀਏ ਕਰ, ਕਿਉਂ ਕੁਰਾਨ ਵਾਲੇ ਅੱਲਾਹ ਕੇ ਮਹਿਮਾਨ ਹੈ, ਕੁਰਾਨ ਵਾਲੇ ਡਿਊਟੀ ਪਰ ਹੈ, ਇਨਕੀ ਡਿਊਟੀ ਅੱਲਾਹ ਨੇ ਲਗਾਈ ਹੈ, ਆਪਣੀ ਡਿਊਟੀ ਦੇ ਰਹੇ ਹੈ। ਕਹਿੰਦੇ ਪਾਕਿਸਤਾਨ ਕਾ ਮੇਰਾ ਪਿਆਰਾ ਨੌਜਵਾਨ ਸਰਹੱਦ ਪੇ ਖੜਾ ਫੌਜੀ ਪਹਿਰਾ ਦੇ ਰਹਾ ਹੈ, ਉਹ ਡਿਊਟੀ ਪਰ ਹੈ, ਉਸਕੇ ਘਰ ਕਾ ਖਿਆਲ, ਸਿਹਤ ਕਾ ਖਿਆਲ, ਦਵਾਈ ਕਾ ਖਿਆਲ, ਤਨਖਾਹ ਕਾ ਖਿਆਲ, ਇਹ ਹਕੂਮਤ ਕੇ ਜ਼ਿੰਮੇ ਹੈ। ਇਹ ਜੋ ਕੁਰਾਨ ਵਾਲੇ ਬੱਚੇ ਹੈ, ਇਹ ਅੱਲਾਹ ਕੀ ਫੌਜ ਕੇ ਸਿਪਾਹੀ ਹੈ, ਉਸਕੇ ਫੌਜ ਮੇਂ ਭਰਤੀ ਹੋ ਗਏ ਹੈ। ਤੋ ਅੱਲਾਹ ਫਰਮਾਤੇ ਹੈ ਪਰੇਸ਼ਾਨ ਨਹੀਂ ਹੋਣਾ, ਤੇਰੇ ਹਰ ਮਾਮਲੇ ਦਾ ਖਿਆਲ ਮੈਂ ਰੱਖਾਂਗਾ, ਬਸ ਤੂੰ ਥੋੜ੍ਹਾ ਜਿਹਾ ਬੰਦਾ ਬਣ ਕੇ ਰਹਿ। ਅੱਲਾਹ ਖਿਲਾਫ ਹੈ, ਹਾਲਾਂਕਿ ਕੋਈ ਮੌਲਵੀ ਸਾਹਿਬ ਵਿਚਾਰਾ ਕਿਸ਼ਤਾਂ 'ਤੇ ਮੋਟਰਸਾਈਕਲ ਲੈ ਲਵੇ ਅਤੇ ਕਈ ਮੈਨੂੰ ਸ਼ਿਕਾਇਤ ਲਾਉਂਦੇ ਨੇ ਕਿ ਸਾਡੀ ਮਸਜਿਦ ਦੀ ਇੰਤਜ਼ਾਮੀਆ ਤਨਖਾਹ ਘਟਾ ਛੱਡੀਏ, ਕਹਿੰਦੇ ਜੀ ਮੌਲਵੀ ਤਾਂ ਬੜਾ ਅਮੀਰ ਹੋ ਗਿਆ। ਯਾਨੀ ਮੌਲਵੀ ਸਾਹਿਬ ਤੁਹਾਨੂੰ ਮੋਟਰਸਾਈਕਲ ਵੀ ਲਾਉਣ ਅਤੇ ਤੁਹਾਡੇ ਕੋਲ ਪਰਾਡਾ ਹੋਵੇ, ਅਸੀਂ ਕਦੇ ਨਹੀਂ ਛੱਡੇ। ਅਸੀਂ ਕਹਿੰਦੇ ਹਾਂ ਤੁਹਾਡੇ ਕੋਲ ਪਰਾਡਾ ਹੋਵੇ, ਅਸੀਂ ਕਹਿੰਦੇ ਹਾਂ ਤੁਹਾਡਾ ਕੋਈ ਬੰਦਾ ਦੋਜ਼ਖ ਨਾ ਜਾਏ, ਅਸੀਂ ਕਹਿੰਦੇ ਹਾਂ ਤੁਹਾਡਾ ਕੋਈ ਲੱਗਦਾ ਦੋਜ਼ਖ ਨਾ ਜਾਏ। ਸਾਡੀ ਸਾਰਿਆਂ ਦੀ ਕੋਸ਼ਿਸ਼ ਹੈ ਕਿ ਸਾਡੇ ਸਾਰੇ ਨਮਾਜ਼ੀ ਜੰਨਤ ਜਾਣ, ਅਤੇ ਸਾਰੇ ਨਮਾਜ਼ੀਆਂ ਦੀ ਕੋਸ਼ਿਸ਼ ਹੈ ਸਾਡਾ ਮੌਲਵੀ ਜੰਨਤ ਨਾ ਜਾਏ। ਰੱਬ ਨੇ ਅਗਰ ਜਹੰਨਮ ਦੇਣੀ ਹੋਈ ਤਾਂ ਕੁਰਾਨ ਨਾ ਦੇਣਾ, ਸ਼ਾਇਦ ਬੱਚੋਂ ਕੋ ਕੁਰਾਨ ਪੜ੍ਹਾਓ, ਅੱਲਾਹ ਕੀ ਕਸਮ ਕੁਰਾਨ ਪੜ੍ਹਾਓ, ਇਹ ਤੋਂ ਆਪਣੇ ਸਾਹਮਣੇ ਇੱਜ਼ਤ ਵਾਲੇ ਲੋਕ ਹੈ। ਕੋਈ ਲੋਕ ਮਕਾਨ ਬਣਾਉਂਦਾ ਹੈ, ਕੋਠੀ ਬਣਾਉਂਦਾ ਹੈ, ਬੰਗਲਾ ਬਣਾਉਂਦਾ ਹੈ, ਕਦੋਂ ਸਾਜੀ ਜ਼ਰਾ ਬੱਚੇ ਵੇਚਣਾ, ਅਤੇ ਸਿਪਾਰੇ ਵੀ ਸਾਡੇ ਘਰ ਕੋਈ ਨਹੀਂ, 50 ਕਰੋੜ ਲਾ ਕੇ ਕੋਠੀ ਬਣਾ ਲਈ ਹੈ, ਸਿਪਾਰੇ ਕੋਈ ਨਹੀਂ।
اوپر استاد یہ نہیں کرنا چاہیے کہ علماء اصل یہ بات ایسے کرتے ہیں، چلو یار پڑھو، محلے دار ہیں، مدرسے کا معاون ہے، تو ایک بچے کو پارے دے دیتے ہیں، وہ سینے سے لگا لیتا ہے اور کہتا ہے کہ سارے بچے اسے کہتے ہیں بھائی آگے آگے چلو، تم آگے چلو، وہ پیچھے انہیں نہیں، تم آگے چلو، کیوں بھائی؟ کہنے لگے تیرے کو قرآن ہے، تینوں کنڈ نہیں کرنی۔ اچھا جڑا قرآن اج بھی تیری گلی چ چک لے، انہوں کنڈ کوئی نہیں کرو، ہوشیار رہنا، جمعہ اتو لنگ جانا دے، جڑا اج تہاڈی میری گلی وچ قرآن اٹھا لے اونوں کنڈ کوئی نہیں کردا، تے جڑا صاحب قرآن نو کندھے تے اٹھا لے اونوں بلا کون کنڈ کرے گا؟ کیا بات، سبحان اللہ، اونوں وچ کسے صاحب کنڈ نہیں کیتی۔ تو میرے دوستو، اپنے آپ کو دین کے ساتھ جوڑو، ان سے محبت کرو، اپنے بچوں کو قرآن پڑھاؤ، چندہ بھی دیو، مندہ بھی دیو، چندہ بھی دو، بندہ بھی دو۔ آج سارا فخر اکٹھا ہو گیا ہے کہ دینی مدارس ختم کر دو، کیوں نے خطرہ دینی مدارس سے، جب تک یہ ہیں بے حیائی نہیں پھیلے گی، تو اللہ کریم اس ادارے کو قیامت تک آباد و شاد رکھے۔